की हाल है जी सारे, वेलकम कर दे एक होर नवी वीडियो के वीडियो शुरू करने तो पहले मैं सारे विश ऑल द बेस्ट कहना चाहना ना जिन्होंने अपनी फाइल्स लगाई हुई हैं तो जड़े अपनी वेट कर रहे हैं वीज़ाज़ की तो जिन्हें वीज़ाज़ ऑलरेडी आ चुके हैं सितंबर इनटेक वास्ते वह मोस्ट ऑफ द नहीं आए होने हाले तो क्योंकि लेट हो रही थी फाइल्स तो उन्होंने कॉन्ग्रेचुलेशन गाइज़ ठीक है वेलकम है तुहाडा यूके दे विच आने वाली तुहाडी लाइफ लई तुहानू विश यू ऑल द वेरी बेस्ट। तो वैसे तो बई बहुत दिनों के बाद वीडियो शूट कर रहा हाँ तो क्योंकि टाइम तो बथेरा सीगा यार बस मन ही नहीं कर रहा है। अज भी मैं ट्रेन आ गई एक मैं ट्रेन आ गई तो वैसे मैं भी मेरी ट्रेन की वेट कर रहा हाँ तो ट्रेन हो चुकी है भी 25 मिनट लेट बैकग्राउंड नॉइसिस बहुत ज़्यादा ने इगनोर करो। अज की वीडियो में कोई खास इन्फॉर्मेशन तो नहीं होनी लेकिन मैं थोड़ा मैं बस अपनी जॉब दिखाऊंगा ठीक है क्योंकि मैंने एक अज शिफ्ट आई सी लाइब्रेरी की तो आप दिखावे की हिसाब किताब क्योंकि मैं जाना मेन टाउन के जोड़ा टाउन आखूँगा जो मेरे लिए टाइम होया तो मैं दिखाऊँगा लेकिन कल न मैंने एक खास काम नहीं जाना वह मैं तो नैक्सट वीडियो वीडियो भी बनाऊँगा तो वह खास काम की आदिक आप सैपरेट वीडियो बनावे तो इतों नाइट शिफ्ट लगाने तो बाद डे टाइम मैंने डायरैक्ट उधर जाना तो उतो आके फिर मैंने नाइट शिफ्ट लानी है यानी कि 48 आवर्स किन्ने हो गए 20 जिन्ने भी हो गए मतलब जिन्ने भी हो गए हूँ मैं लगातार यानी कि वर्किंग ही हाँ देखते हैं कि बनता गा खाना पीना मेरे को हैगा तो नींद नशींद वैसे तो मैं सवेरे ही उठा सगा तो अज मैं क्योंकि नाइट शिफ्ट थी डे टाइम सोने हूँ वैसे मैं सीगा मैं सो लवा 2-3 घंटे मैं औखा होना बाद बट मैं नींद आई नहीं हैगी तो बाकी हूँ उत्थे जाना वा देखते हैं कि हिसाब किताब है कौन हों उ 3-4 जने से जड़े होवे जी अपनी ट्रेन जी होगी कैंसल उसके बाद जी होनी सी वह भी होगी कैंसल तो मेरी अज जॉब एक मैं तुम बाहर जाके बोल तो हूँ तुम पिछे देख सकते हो किन्ने जने खड़े आते हूँ सारे टैक्सी करा के जाने क्योंकि मेरे हिसाब न सारे काम कुम वाले सीगे तो लगातार 2 ट्रेन्स कैंसल हो गई तो वह हुई ने कोई फायर अलार्म बजे जितों आनी होंगी हैगी ट्रेन अपनी लाइक पिछले स्टेशन तो कोई सारिया ट्रेन्स लेट हो रही घट्टो घट भी 3-4 ट्रेन जी इस तो पहला मैं देख रहा क्योंकि मैं 12-1 बजे देख रहा ट्रेन कोई जानी तो उस तो उदों तो ही मतलब कि लग रहा सारिया ट्रेन्स कैंस लेट हो रही तो मैं भी कोई आइडिया लैनी ईवन कि मैं थोड़ा काम भी सह दे तो हूँ वह भी कैंसल करना पैना तो मैं भी 5-10 मिनट लेट हो जाना काम तो हूँ मैं टैक्सी की हैगी टैक्सी अपनी आँदी है 5-10 मिनट तक हम टैक्सी से जाके बस देखता भी कदों पहुँचा जाना तो मैं मैसेज कर देना गा कि भाई मैं हो गया लेट 5-10 मिनट ड्यू टू ट्रेन क्योंकि अपन ट्रेन सारी कैंसल हो गई डायरैक्टली मैं वीडियो जमी भी नहीं शूट की सिर्फ जॉब पर आया तो उदो गल की हुई क्योंकि कुछ तो मैं ऑलरेडी लेट सगा 35 मिनट्स लगने से जाने तक के तो मेरे को 30 मिनट्स तो उस तो बाद भी जी टैक्सी सी 10 मिनट होर लेट सी यानी कि टोटल हो गए 45 मिनट्स तो मेरे को किन्ने से सिर्फ 30 मिनट सगा तो बस फिर मेरा मूड भी बहुत ऑफ हो गया उस टाइम क्योंकि अब फर्स्ट डे ही इतने इदू पहला क्योंकि अब इतने आना भी पहली बार सगा यार तो मैं आया कोई चक्कर ना पैजे तो फॉर्चुनेटली चल हुआ तो कुछ भी नहीं कि मेरे लगने से 2 पाउंड तो मैं 18 पाउंड की टैक्सी करा के जाना पे तो पैसे उदा ही घटने भरावो तो बनता कुछ है नहीं गा तो उपर तो इन्हें जो लग जाते तो फिर दिमाग खराब हो जाता तो चलो कोई गल नहीं हूँ तो ही देखो वीडियो मैनू इतने आई नू 2 घंटे हो चुके हैं सॉरी आवाज़ घट आई क्योंकि रिसेप्शन एरिया तो थोड़ा हौली बोल रहा तो इतने आई नू हो गए 2 घंटे हैडफोन ला लो यार जे नहीं आवाज़ आ रही कमेंट च ना बोलो भी आवाज़ थोड़ी आ हूँ इतने हौली बोलना पैना तो आई नूं इतने हूँ 2 घंटे हो गया 2 बारी मैं पेट्रोल करिया तो मैं गया जी 7th फ्लोर पर मैं वीडियो शूट करी अगे थोड़ी देख लो थोड़ी क्लिपा मैं आह पार्ट तो 4थी बार वीडियो शूट कर रहा कदे कोई आ जाता कदे कोई आ जाता तो मैं कहता पाया मैं यार 7th फ्लोर पर जो बंदा जी ड्यूटी है इस टाइम तो उन्होंने पूछा मैं क्या वीडियो बनाने बारे तो वह कहता रहन दे हाले क्योंकि सारा स्टाफ हैगा उपर
ਤੇ 8 ਨੂੰ 8 ਵਜੇ ਆਈ ਥਿੰਕ ਚੱਲ ਜਾਣਾ ਉਹਨੇ। ਹੁਣ ਯਾਰ ਮੇਨ ਗੱਲ ਕਰਦੇ ਆਪਾਂ, ਮੈਨੂੰ ਇਹ ਜੋਬ ਮਿਲੀ ਕਿੱਦਾਂ? ਤੇ ਮੈਨੂੰ ਦੋ ਜੋਬਸ ਮਿਲੀਆਂ ਸੀ। ਇੱਕ ਕਿਉਂਕਿ ਨਾ ਇੱਥੇ ਗੇਮਸ ਹੋ ਰਹੀਆਂ ਨੇਗੀਆਂ ਬਰਮਿੰਘਮ ਦੇ ਵਿੱਚ, ਕਾਮਨਵੈਲਥ ਦੀਆਂ, ਤੇ ਉਹਦੇ ਲਈ ਇਹਨਾਂ ਨੂੰ ਕਾਫੀ ਸਟਾਫ ਜਿਹਾ ਚਾਹੀਦਾ ਗਾ ਸਕਿਉਰਿਟੀ ਦੇ ਵਿੱਚ। ਤੇ ਪਹਿਲਾਂ ਮੈਂ ਉਹਦੇ ਲਈ ਰਜਿਸਟਰਡ ਕਰਵਾਇਆ ਸੀ ਮੇਰੀ ਕੰਪਨੀ ਥਰੂ ਮੈਨਚੈਸਟਰ ਵਾਲੀ ਦੇ, ਤੇ ਉਹਨਾਂ ਨੇ ਯਾਰ ਕੋਈ ਰਿਸਪੋਂਸ ਜਾਂ ਕੀਤਾ ਨਹੀਂ ਹੈਗਾ, ਤੇ ਉਹਨਾਂ ਨੂੰ ਮੈਂ ਕੁਇਟ ਕਰਤਾ। ਮੈਂ ਕਿਹਾ ਇੱਕ ਦਿਨ ਗਿਆ ਸੀ, ਫਿਰ ਮੈਂ ਛੱਡਤੀ, ਕਿਉਂਕਿ ਉਹ ਕੇਅਰ ਜੀ ਨਹੀਂ ਕਰ ਰਹੇ ਸੀਗੇ ਕੋਈ, ਹੈ ਨਾ, ਕੋਈ ਰਿਸਪੋਂਸ ਨਹੀਂ ਹੈਗਾ ਵੀ ਕਿੱਥੇ ਆਉਣਾ ਕਿੱਥੇ ਜਾਣਾ, ਮਤਲਬ ਅਟੈਂਡੈਂਸ ਲਾਉਣੀ ਆ ਘਟਾਉਣੀ ਆ ਇੱਦਾਂ ਉੱਦਾਂ। ਫਿਰ ਮੈਨੂੰ ਐਸੀ ਯਾਰ ਬਾਅਦ 'ਚ ਮੈਂ ਕਿਹਾ ਪੇਮੈਂਟ ਦਾ ਰੋਲਾ ਨਾ ਪੈ ਜੇ ਕੋਈ। ਅਤੇ ਆਫਟਰ ਇੱਕ ਹੋਰ ਕੰਪਨੀ ਨਾਲ ਮੈਨੇ ਕਨੈਕਟ ਕੀਤਾ, ਅਤੇ ਉਹਨਾਂ ਨੇ ਮੈਨੂੰ ਅੱਜ 4 ਵਜੇ ਬੁਲਾਇਆ ਸੀਗਾ। ਅਤੇ ਉਹਨਾਂ ਨੇ ਵੀ ਗਰੁੱਪ 'ਚ ਮੈਸੇਜ ਜਿਹਾ ਪਾਤਾ, ਕਹਿੰਦੇ ਆਇਓ ਨਾ ਵੀ ਬੰਦੇ ਪੂਰੇ ਹੋ ਗਏ ਪਤਾ ਨਹੀਂ ਕੀ। ਅਤੇ ਫੋਰਚੂਨੇਟਲੀ ਮੈਨੂੰ ਆਹ ਬਾਈ ਦਾ ਫੋਨ ਆ ਗਿਆ, ਕਹਿੰਦੇ ਯਾਰ ਸੇਮ ਸ਼ਿਫਟਾਂ ਨੇਗੀਆਂ, ਬਟ ਇਹਦਾ ਕੀ ਆ, ਇਹ ਲਾਈਬ੍ਰੇਰੀ ਦੇ ਵਿੱਚ ਆ, ਆਪਣੀ ਮੈਂ ਆਪਣੀ ਸਿਟੀ ਦੇ ਸੈਂਟਰ ਦੇ ਵਿੱਚ ਜਿਹੜੀ ਲਾਈਬ੍ਰੇਰੀ ਆ, ਅਤੇ ਬੜੀ ਸੋਹਣੀ ਬਿਲਡਿੰਗ ਆ ਯਾਰ, ਹੈ ਨਾ, ਅਤੇ ਆਲੇ ਦੁਆਲੇ ਦੀਆਂ ਬਿਲਡਿੰਗਾਂ ਬਹੁਤ ਜ਼ਿਆਦਾ ਸੋਹਣੀਆਂ। ਅਤੇ ਮੈਂ ਲੇਟ ਹੋਣ ਕਰਕੇ ਵੀਡੀਓ ਨਹੀਂ ਬਣਾ ਸਕਿਆ ਉਹਨਾਂ ਦੀਆਂ, ਜਿੱਦਾਂ ਕਿ ਤੁਸੀਂ ਸਟਾਰਟਿੰਗ ਵੀਡੀਓ 'ਚ ਕਲਿੱਪਾਂ ਦੇਖੀਆਂ, ਉਹ ਮੈਂ ਮੋਰਨਿੰਗ ਦੇ ਵਿੱਚ ਸ਼ੂਟ ਕੀਤੀਆਂ ਨੇਗੀਆਂ। ਅਤੇ ਮੈਂ ਆਹ ਕਲਿੱਪ ਵੀ ਐਡ ਕਰਨੀ ਵੀਡੀਓ ਦੇ ਵਿੱਚ, ਅਤੇ ਕਦੇ ਕੋਈ ਆ ਰਿਹਾ ਕਦੇ ਕੋਈ ਆ ਰਿਹਾ, ਵੀਡੀਓ ਨਹੀਂ ਬਣਾ ਦੇ ਰਹੇ ਹੈਗੇ। ਹਾਂ, ਅਤੇ ਠੀਕ ਆ, ਅਤੇ ਰਹੀ ਗੱਲ, ਫਿਰ ਮੈਨੂੰ ਉਹ ਬਾਈ ਕਹਿੰਦਾ ਲਾਈਬ੍ਰੇਰੀ, ਅਤੇ ਫਿਰ ਆ ਬਾਈ ਮੈਨੂੰ ਕਹਿੰਦਾ ਵੀ 8 ਤਰੀਕ ਤੱਕ ਉੱਥੇ ਹੈਗੀ ਸ਼ਿਫਟ, ਅਤੇ ਤੂੰ ਲਗਾ ਲਾ। ਮੈਂ ਕਿਹਾ ਚੱਲ ਬਈ, ਇੱਕ ਮਹੀਨਾ ਹੋਰ ਵਿਹਲੀ ਹਾਂ ਛੁੱਟੀਆਂ, ਅਤੇ ਫਿਰ ਮੈਂ ਚੱਕ ਲਈ ਸ਼ਿਫਟ। ਉੱਦਾਂ ਮੈਨੂੰ ਛੁੱਟੀ ਚਾਹੀਦੀ ਸੀ, ਕਿਉਂਕਿ ਕੱਲ੍ਹ ਨੂੰ ਮੈਨੂੰ ਕੰਮ ਆ ਥੋੜ੍ਹਾ, ਅਤੇ ਉਹ ਕੰਮ ਕੀ ਆ ਉਹ ਮੈਨੂੰ ਅਗਲੀ ਵੀਡੀਓ 'ਚ ਦੱਸੂੰਗਾ। ਅਤੇ ਬਟ ਮੈਂ ਆ ਗਿਆ, ਮੈਂ ਕਿਹਾ ਨਾਈਟ ਸ਼ਿਫਟ ਆ, ਡੇ ਟਾਈਮ ਕੰਮ ਚੱਲ ਜਾਵਾਂਗੇ, ਅਤੇ ਟਰਾਈ ਕਰੂੰਗਾ ਵਾਪਸ ਆਵਾਂ, ਅਤੇ ਮੈਂ ਸ਼ਿਫਟ ਇਹ ਲਗਾਵਾਂ। ਅਤੇ 2 ਦਿਨ ਹੀ ਲਾਉਣੀ ਹੈ ਇੱਥੇ ਮੈਂ, ਅਤੇ ਉਸ ਤੋਂ 3 ਦਿਨ ਵਾਸਤੇ, ਉਸ ਤੋਂ ਬਾਅਦ ਯਾਨੀ ਕਿ ਮੈਂ 27, 28, 29, 30, 31 ਜੋ ਵੀ ਮਤਲਬ ਜਿੰਨੇ ਵੀ 3 ਦਿਨ ਬਣਨਗੇ ਆਹ ਮਹੀਨੇ ਦੇ ਲਾਸਟ ਵਾਲੇ, ਉਹ ਮੈਂ ਜਾਣਾ ਲੀਡਸ, ਫਰਾਈਡੇ ਸੈਟਰਡੇ ਸੰਡੇ ਸੋਰੀ, ਲੀਡਸ ਵੀ ਇੱਕ ਈਵੈਂਟ ਆ, ਅਤੇ ਉਹਦੇ ਵੀ ਬਲੌਗ ਬਣਾਵਾਂਗੇ ਆਪਾਂ। ਅਤੇ ਉੱਥੇ ਕੀ ਹੈ ਮੈਨੂੰ ਕੁਛ ਪਤਾ ਜਾਣੀ ਹੈਗਾ, ਉਹ ਗੇਮਸ ਗੂਮਸ ਹੋਣੀਆਂ ਕੋਈ, ਜਾਂ ਫਿਰ ਕੋਈ ਉੱਦਾਂ ਸਿੰਗਰ ਵਿੰਗਰ ਨਹੀਂ ਆਉਣਾ, ਕਿਉਂਕਿ ਇੱਥੇ ਆਹੀ ਚੱਲਦਾ ਰਹਿੰਦਾ ਯਾਰ। ਫਿਰ ਉੱਪਰ ਚੱਲਿਆ, ਮੈਂ ਪਾਣੀ ਜਿਹਾ ਭਰਨ ਜਾਣਾ ਸੀ, ਅਤੇ ਮੈਂ ਕਿਹਾ ਚੱਲ ਚਾਹ ਚੂ ਪੀ ਲਈਏ ਨਾਲ, ਅਤੇ ਉੱਪਰ ਜਾ ਕੇ ਦੇਖਦੇ ਹੁਣ ਕੀ ਮਾਹੌਲ ਆ। ਅਤੇ 12 ਵਜੇ ਆਈ ਥਿੰਕ, ਮੈਂ ਰੋਟੀ ਦਾ ਵੀ ਟਾਈਮ ਹੋ ਗਿਆ ਘੰਟੇ ਤੱਕ, ਰੋਟੀ ਵੀ ਖਾਵਾਂਗੇ। ਅਤੇ ਇਹਦੇ ਟੋਟਲ ਆਈ ਥਿੰਕ 8 ਫਲੋਰ ਹੀ ਆ ਬਸ, ਜ਼ਿਆਦਾ ਵੱਡੀ ਨਹੀਂ, ਕਿਉਂਕਿ ਲਾਈਬ੍ਰੇਰੀ ਆ ਤਾਂ ਕਰਕੇ ਜ਼ਿਆਦਾ ਵੱਡੀ ਨਹੀਂ ਆ, ਛੋਟੀ ਹੋਈ ਆ। ਬਸ ਆਪਾਂ ਪਹੁੰਚ ਗਏ ਹਾਂ। ਅਤੇ ਬਾਈ ਮੈਂ ਆ ਗਿਆ ਬਾਹਰੇ, ਅਤੇ ਪਹਿਲਾਂ ਤਾਂ ਕਿਉਂਕਿ ਹੁਣ ਜਿੱਦਾਂ ਸਟਾਫ ਸਟੂਫ ਜਾ ਚੁੱਕਿਆ, ਤੁਹਾਨੂੰ ਮੇਰੀ ਸ਼ਕਲ ਨਹੀਂ ਆ ਰਹੀ ਹੋਣੀ ਵੈਸੇ, ਤਾਂ 1 ਮਿੰਟ ਮੈਂ ਤੁਹਾਨੂੰ ਇੱਥੇ ਜਾ ਕੇ ਜੇ ਗੱਲ ਕਰਦਾ। ਹਾਂਜੀ, ਮੈਂ ਕਿਹਾ ਮੈਂ ਹੁਣ ਬਾਹਰ ਆਇਆ, ਖਾਣਾ ਵੇਰਾ ਖਾ ਕੇ ਮੇਰੀ ਬ੍ਰੇਕ ਸੀਗੀ, ਅਤੇ ਮੈਂ ਹੁਣ ਜਿੰਨਾ ਘੈਂਟ ਵੀ ਹੋਣਾ ਇੱਥੋਂ ਆ ਰਿਹਾ ਨਾ, ਮਜ਼ਾ ਜਿੰਨਾ ਉਹ ਦੇਖ ਕੇ ਆ ਰਿਹਾ। ਹੁਣ ਮੈਂ ਤੁਹਾਨੂੰ ਵੀਡੀਓ 'ਚ ਮੈਂ ਨਹੀਂ ਪਤਾ ਤੁਸੀਂ ਦੇਖ ਪਾਓਗੇ ਜਾਂ ਸਹੀ ਢੰਗ ਨਾਲ ਜਾਂ ਨਹੀਂ, ਬਟ ਜਿੰਨਾ ਕਿ ਪਹਿਲਾਂ ਮੈਂ ਦੇਖ ਲਾ, ਉਸ ਤੋਂ ਬਾਅਦ ਹੀ ਮੈਂ ਵੀਡੀਓ ਸ਼ੂਟ ਕਰੂੰਗਾ, ਅਤੇ ਤੁਹਾਨੂੰ ਦਿਖਾਉਂਦਾ ਵਾ ਕਿੱਦਾਂ ਹਾਲ ਚਾਲ। ਮੈਂ ਸਾਰੇ ਆਲੇ ਦੁਆਲੇ ਘੁੰਮਣਾ ਵਾ, ਨਾਲੀ ਕੀ ਦੇ ਆਲੇ ਦੁਆਲੇ ਜਗ੍ਹਾ ਬਣਾਈ ਹੋਈ ਇਹਨਾਂ ਨੇ, ਅਤੇ ਟਾਊਨ ਮੇਰੇ ਪਰਲੀ ਸਾਈਡ ਆ, ਬਟ ਇੱਧਰ ਜਿਹੜੇ ਘਰ ਘੂਰ ਆ ਗਏ ਵਿੱਚ ਤੁਸੀਂ ਦੇਖ ਸਕਦੇ ਆ, ਘੈਂਟ ਗੱਲਬਾਤ ਆ ਪੂਰੀ। ਅਤੇ ਦੇਖੋ ਬਾਹਰਲੀ ਸਾਈਡ, ਵੈਸੇ ਬਹੁਤ ਜ਼ਿਆਦਾ ਠੰਡ ਸੀਗੀ, ਅਤੇ ਕਿਉਂਕਿ 7th ਫਲੋਰ 'ਤੇ ਹੈਗੀ ਇਹ, ਮਤਲਬ 7th ਫਲੋਰ 'ਤੇ ਸੀ ਨਾ, ਤਾਂ ਕਰਕੇ ਹਵਾ ਵਗੈਰਾ ਬਾਹਲੀ ਚੱਲ ਰਹੀ ਸੀਗੀ। ਅਤੇ ਹੁਣ ਆਇਆ ਮੈਂ ਅੰਦਰ, ਘੰਟੇ ਦੀ ਬ੍ਰੇਕ ਅੱਧੇ ਘੰਟੇ ਦੀ ਰਹਿ ਗਈ, ਅਤੇ ਬਸ ਹੁਣ ਇੱਕ ਮੂਵੀ ਦੇਖੀ ਜਾਂਦਾ ਸੀ, ਪੁਆੜਾ, ਐਮੀ ਵਿਰਕ ਵਾਲੀ, ਐਮੀ ਵਿਰਕ, ਹਾਂ,
ਤੇ ਬਸ ਉਹ ਦੇਖ ਹੀ ਜਾਂਦੇ ਹੁਣ ਥੋੜ੍ਹਾ ਟਾਈਮ ਉਹ ਦੇਖਾਂਗੇ ਆਈ ਥਿੰਕ ਮੈਂ 7th ਫਲੋਰ ਦੇ ਦੂਆ 4 ਘੰਟੇ ਤੇ ਉਸ ਤੋਂ ਬਾਅਦ ਬਸ ਛੁੱਟੀ ਹੋ ਜਾਣੀ ਆ ਤੇ ਫਿਰ ਜਾਣਾ ਆਪਾਂ ਕਿਸੇ ਤੇ ਫਿਰ ਆਪਾਂ ਸਵੇਰੇ ਵੀ ਕੰਮ ਜਿਹਾ ਕਰਨਾ ਇੱਕ ਤੇ ਹੁਣ ਮੈਂ ਤੁਹਾਨੂੰ ਡਾਇਰੈਕਟ ਮਿਲਦਾ ਆਪਣਾ ਕੰਮ ਹੋ ਚੁੱਕਿਆ ਫਿਨਿਸ਼ ਬਚ ਚੁੱਕੇ ਨੇ ਸਵੇਰ ਦੇ 6 ਅਤੇ ਬਸ ਉਦੋਂ ਮੈਂ ਮਿੰਟੋ ਮਿੰਟ ਭੱਜ ਆਇਆ ਅਤੇ ਇੱਥੇ ਮੇਨ ਟਾਊਨ 'ਚ ਜਾ ਕੇ ਮੈਂ ਵੀਡੀਓ ਸ਼ੂਟ ਕਰਨ ਲੱਗ ਗਿਆ ਥੋੜ੍ਹੀ ਅਤੇ ਮੈਂ ਕਿਹਾ ਚੱਲ ਐਂਡ ਕਰ ਦਈਏ ਅਤੇ ਬਸ ਬਈ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੀ ਸੀਗਾ ਅਤੇ ਹੁਣ ਮੇਰਾ ਯਾਰ ਮੂਡ ਨਹੀਂ ਹੈਗਾ ਕਿਉਂਕਿ ਭੁੱਖ ਲੱਗੀ ਹੈ ਨੀਂਦ ਬਹੁਤ ਆ ਰਹੀ ਹੈ ਅਤੇ ਅੱਗੇ ਹੁਣ ਟਰੈਵਲ ਵੀ ਕਰਨਾ ਹੈਗਾ ਥੋੜ੍ਹਾ ਜਿਹਾ ਔਖਾ ਜਿਹਾ ਲੱਗ ਰਿਹਾ ਹੈਗਾ ਅਤੇ ਤਾਂ ਕਰਕੇ ਬਸ ਹੁਣ ਅੱਜ ਦੀ ਵੀਡੀਓ 'ਚ ਬਸ ਇੰਨਾ ਕੀ ਸੀਗਾ ਅਤੇ ਜੇ ਵੀਡੀਓ ਘੈਂਟ ਲੱਗੀ ਲਾਈਕ ਸਬਸਕ੍ਰਾਈਬ ਸਾਰਾ ਕੁਛ ਕਰ ਦਿਓ ਬਾਕੀ ਜਿੰਨਾ ਕੁਛ ਸੀਗਾ ਯਾਰ ਦਿਖਾਤਾ ਬਈ ਠੀਕ ਆ ਅਤੇ ਟਰਾਈ ਕਰਾਂਗੇ ਅੱਗੇ ਦੀ ਵੀਡੀਓ ਹੋਰ ਇੰਟਰਟੇਨਮੈਂਟ ਦੇ ਅਤੇ ਹੋਰ ਥੋੜ੍ਹੀਆਂ ਬਿਹਤਰ ਕਰੀਏ ਅਤੇ ਮਿਲਦਾ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤਦ ਤੱਕ ਬਾਏ।